परमात्मा ने एक खूह आप गेड़िया सी धन्ने भगत दे खेतां नूं पानी लाउण लई। परमात्मा नूं उहदे मूहरे पत्थर चों प्रगट हो गया। कहा जांदा इह मिट्टी बहुत भग वाली आ, जिहदे खेत च पै जाए उहदे कदे वी फसल माड़ी नहीं हुंदी। सत श्री अकाल जी सारिआं नूं, अपने यूट्यूब ते फेसबुक चैनल ते सारिआं दा स्वागत आ। अज आपां खड़े आ राजस्थान दे जिले टोंक विच। तुसीं इक गल तां सारे बचपन तों सुणदे आ रहे हो भी धन्ने भगत ने पत्थर चो रब पालिया सी। अज आपां उही जगह ते खड़े आ, तुहानूं दस्सांगे धन्ने भगत ने पत्थर चो रब पाया सी कि नहीं पाया सी। ते अज आपां खड़े आ राजस्थान दे इक निक्के जे पिंड टोंक जिले दे धूआं कला विच, जिहड़ा कि धन्ने भगत दा पिंड आ। किन्नी इत्थे धन्ने भगत दी जमीन जायदाद सी, की हिसाब किताब सी, किहड़ा उह कम कार करदे सी, किवें उहनां ने पत्थर चो रब पाया सी कि नहीं पाया सी, सारा कुछ तुहानूं दस्सांगे। तो वीडियो पूरी देखियो, जे वधिया लगी शेयर जरूर कर दिओ। एंड ते आ जाओ आपां पहला शुरुआत करते हैं, आपां दरबार साहब च मत्था टेक आईए, फिर नाल नाल तुहानूं गुरद्वारा भी दिखाउंदे रहांगे उहनां दा, ते नाल दी नाल तुहानूं इतिहास भी दसदे रहांगे। आ भगत धन्ना जी दा मैं इतिहास पाता सारा, इह स्क्रीनशॉट लै के पढ़ लिओ तुसीं, बाकी मैं आप ही दस दूंगा लास्ट ते, है ना। सारा कुछ जिन्ना कि मैं इत्थों पढ़िया गा जां जिन्ना कि मैनूं होर पता सीगा उह वी मैं तुहानूं सारा दस दूंगा। पहला तां गुरु घर देखो, बाहरों बहुत सोहणा गा। वैसे गुरु घर कोई माड़ा हुंदा नहीं, पर बहुत सोहनी कलाकारी करी हुई है, ते कलर होई जांदा सारा नवा तैयार होई जांदा। आसे इत्थों दा सरोवर गुरद्वारे दा इह ते नवा पानी पई जांदा गा, क्योंकि हुण मूहरे प्रोग्राम आउण वाला गा, मेला आउण वाला धन्ने भगत जी दा, पाठ खोलणगे उदों, तां करके सारा सरोवर साफ करके, है ना, रंग रुंग करके सारा सरोवर दुबारे भरिया जा रहा है। अपने पंजाब चों वी बहुत संगत आई हुई है, धूरी, लुधियाणा, संगरूर। ये पिंड दे विच सिखां दा इक भी घर नहीं हैगा, सारे घर हिंदुआं दे आ। बस इत्थे गुरु घर दे सेवादार ने उही रहिंदे ने, जां जिहड़ी पंजाब तों संगत आउंदी आ, कोटा जां राजस्थान दी संगत आउंदी आ, सारी उही आउंदी आ इत्थे। दरबार साहिब च मत्था टेकता आपां, हुण तुहानूं आपां दसदे आं वी धन्ना भगत जी कोल जमीन किन्नी सी, ते नाले सारा उहनां दा इतिहास दसदे आं वी किवें उहनां ने पत्थर चो रब पाया सी। इत्थों दे लोकां मुताबक उहनां कोल जिहड़ी जमीन जायदाद सी उह हैगी सी 7.5 एकड़। जिहड़ी जमीन च आपां खड़े आंगे हुण ਇਹ ਵੀ ਬਾਬਾ ਧੰਨਾ ਭਗਤ ਜੀ ਦੀ ਜ਼ਮੀਨ ਹੈਗੀ, ਤੇ 7.5 ਏਕੜ ਜ਼ਮੀਨ ਸੀ ਜਿਹਦੀ ਖੇਤੀ ਉਹ ਆਪ ਕਰਦੇ ਸੀਗੇ, ਤੇ ਉਹ ਵੀ ਆਪਣੇ ਵਾਂਗੂ ਕਣਕ, ਸਰੋਂ, ਆਹੀ ਜਿਹੜੀਆਂ ਮੇਨ ਫਸਲਾਂ ਸੀ ਇਹੀ ਬੀਜਦੇ ਸੀਗੇ। ਤੇ ਰਹੀ ਗੱਲ ਇਤਿਹਾਸ ਦੀ, ਇਤਿਹਾਸ ਉਹਨਾਂ ਦਾ ਵੀ ਉਹਨਾਂ ਨੇ ਪੱਥਰ ਚੋਂ ਰੱਬ ਕਿਵੇਂ ਪਾਇਆ, ਆਪਾਂ ਨੂੰ ਕਈ ਵਾਰੀ ਗੱਲ ਵੀ ਨਹੀਂ ਪਤਾ ਹੁੰਦੀ, ਪਿੰਡਾਂ 'ਚ ਆਮ ਹੀ ਆਪਾਂ ਗੱਲ ਸੁਣਨ ਨੂੰ ਦੇਖ ਲੈਂਦੇ ਹਾਂ ਭਾਈ ਧੰਨੇ ਭਗਤ ਨੇ ਪੱਥਰ ਚੋਂ ਰੱਬ ਪਾਇਆ ਸੀ, ਵਿਸ਼ਵਾਸ ਰੱਖੀਦਾ ਹੁੰਦਾ, ਪਰ ਇਹ ਰੱਬ ਪਾਇਆ ਕਿਵੇਂ ਸੀ ਆਪਾਂ ਤੁਹਾਨੂੰ ਹੁਣ ਇਹ ਗੱਲ ਦੱਸਦੇ ਹਾਂ, ਹੈ ਨਾ, ਇਤਿਹਾਸ ਸਾਰਾ। ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਧੰਨੇ ਭਗਤ ਦਾ ਜਨਮ ਸੀ ਜਿਹੜਾ ਉਹ 20 ਅਪ੍ਰੈਲ 1416 ਈਸਵੀ ਨੂੰ ਰਾਜਸਥਾਨ ਦੇ ਟੋਂਕ ਜ਼ਿਲ੍ਹੇ ਦੇ ਪਿੰਡ ਧੂਆਂ ਕਲਾ ਵਿਖੇ ਹੋਇਆ ਸੀਗਾ। ਬਚਪਨ 'ਚ ਉਹਨਾਂ ਨੂੰ ਖੇਤੀ ਕਰਨ ਦਾ ਸ਼ੌਂਕ ਸੀਗਾ, ਖੇਤੀਬਾੜੀ ਆਹੀ ਆਪਣੀ ਕਣਕ ਸਰੋਂ ਕਰਦੇ ਸੀਗੇ। ਹੌਲੀ ਹੌਲੀ ਉਹ ਭਗਤ ਕਬੀਰ, ਭਗਤ ਰਵਿਦਾਸ ਨੂੰ ਪੜ੍ਹਨ ਸੁਣਨ ਲੱਗ ਗਏ, ਤੇ ਉਹਨਾਂ ਦਾ ਧਿਆਨ ਭਗਤੀ ਵੱਲ ਲੱਗ ਗਿਆ, ਤੇ ਉਹ ਵੀ ਭਗਤੀ ਕਰਨ ਲੱਗ ਗਏ। ਇੱਕ ਨਾ ਇੱਥੋਂ ਦਾ ਪੰਡਿਤ ਸੀਗਾ, ਉਹ ਸਾਲਗ੍ਰਾਮ ਪੱਥਰ ਦੀ ਪੂਜਾ ਕਰਦਾ ਸੀ, ਉਹ ਪੱਥਰ ਜਿਹੜਾ ਕਹਿੰਦੇ ਮਹਿੰਗਾ ਹੁੰਦਾ ਹੈਗਾ ਉਹਦੀ ਪੂਜਾ ਕਰਦਾ ਸੀ। ਧੰਨਾ ਭਗਤ ਜਦੋਂ ਖੇਤਾਂ ਨੂੰ ਜਾਂਦਾ ਰੋਜ਼ ਦੇਖਦਾ ਉਹਨਾਂ ਨੂੰ ਵੀ ਪੰਡਿਤ ਪੂਜਾ ਕਾਹਦੀ ਕਰਦਾ, ਜਦੋਂ ਪੰਡਿਤ ਨੇ ਕਿਹਾ ਉਹਨੂੰ ਵੀ ਇਹਦਾ ਸਾਲਗ੍ਰਾਮ ਪੱਥਰ ਆ, ਵੀ ਇਹਦੀ ਪੂਜਾ ਐਂ ਮਹਿੰਗਾ ਹੁੰਦਾ ਸਿਸਟਮ, ਧੰਨਾ ਭਗਤ ਕਹਿੰਦਾ ਮੈਂ ਵੀ ਇਹਦੀ ਪੂਜਾ ਕਰਕੇ ਰੱਬ ਪਾਉਣਾਗਾ। ਪੰਡਿਤ ਕਹਿੰਦਾ ਤੇਰੇ ਬਸ ਦਾ ਰੋਗ ਨਹੀਂ ਹੈਗਾ ਗਾ, ਕਹਿੰਦਾ ਇਹ ਪੂਜਾ, ਇਹ ਪੱਥਰ ਦੀ ਪੂਜਾ ਕਰਨੀ। ਧੰਨਾ ਭਗਤ ਉਹਦੇ ਖਹਿੜੇ ਪੈ ਗਿਆ, ਕਹਿੰਦਾ ਨਹੀਂ ਨਹੀਂ ਮੈਂ ਤਾਂ ਇਹ ਪੱਥਰ ਦੀ ਪੂਜਾ ਕਰਨੀ ਕਰਨੀ ਹੈਗੀ। ਧੰਨਾ ਭਗਤ ਦੇ ਬਾਰ ਬਾਰ ਕਹਿਣ ਤੇ ਪੰਡਿਤ ਦੇ ਮਨ 'ਚ ਬੇਈਮਾਨ ਆ ਗਿਆ, ਉਹਨੇ ਧੰਨਾ ਭਗਤ ਜੀ ਨੂੰ ਨਕਲੀ ਪੱਥਰ ਦਿੱਤਾ, ਉਹ ਪੱਥਰ ਨਹੀਂ ਦਿੱਤਾ ਜਿਹੜਾ ਉਹ ਆਪ ਵਰਤਦਾ ਸੀ। ਜਦੋਂ ਉਹਨੇ ਨਕਲੀ ਪੱਥਰ ਦਿੱਤਾ ਤਾਂ ਚੱਲ ਉਹੀ ਗੱਲ ਆ, ਪਰਮਾਤਮਾ ਦਾ ਵਿਸ਼ਵਾਸ ਬਣਿਆ ਹੋਇਆ ਸੀ, ਧੰਨਾ ਭਗਤ ਭੋਲਾ ਬੰਦਾ ਸੀ, ਜਿਹੜਾ ਧੰਨੇ ਭਗਤ ਨੂੰ ਪੱਥਰ ਦਿੱਤਾ ਸੀਗਾ ਪੰਡਿਤ ਨੇ ਨਕਲੀ, ਧੰਨਾ ਭਗਤ ਉਸੇ ਦੀ ਪੂਜਾ ਕਰਨ ਲੱਗ ਗਿਆ, ਉਹਦੇ ਨਾਲ ਹੀ ਉਹ ਗੱਲਾਂ ਕਰਨ ਲੱਗ ਗਿਆ ਜਵਾਕਾਂ ਵਾਂਗੂ, ਤੇ ਉਹਦੇ ਨਾਲ ਉਹਦੇ ਮੂਹਰੇ ਰੋਟੀ ਰੱਖ ਲਿਆ ਕਰੇ ਵੀ ਰੋਟੀ ਖਾ ਤੂੰ, ਤੇ ਉਹ ਕਈ ਦਿਨ ਐਵੇਂ ਹੀ ਚੱਲਦਾ ਰਿਹਾ। ਜਦੋਂ ਉਹ ਰੋਟੀ ਨਾ ਖਾਇਆ ਕਰੇ ਪੱਥਰ ਤਾਂ ਧੰਨਾ ਭਗਤ ਜੀ ਉਦਾਸ ਹੋਏ, ਪਰ ਉਹਨਾਂ ਨੇ ਆਪਦੀ ਭਗਤੀ 'ਚ ਇੰਨਾ ਵਿਸ਼ਵਾਸ ਸੀ ਵੀ ਉਹਨਾਂ ਨੂੰ ਐਂ ਸੀ ਰੱਬ ਮਿਲ ਜੂ ਮੈਨੂੰ, ਵੀ ਜੇ ਪੰਡਿਤ ਕਹਿੰਦਾ ਪੱਥਰਾਂ 'ਚੋਂ ਰੱਬ ਮਿਲਦਾ ਤਾਂ ਮੈਨੂੰ ਰੱਬ ਮਿਲ ਜੂਗਾ, ਤੇ ਉਹ ਕਰਦੇ ਰਹੇ ਐਵੇਂ ਕਰਦੇ ਰਹੇ। ਤਾਂ ਕਈ ਦਿਨਾਂ ਤੋਂ ਬਾਅਦ ਪਰਮਾਤਮਾ ਉਹਨਾਂ ਦੀ ਸ਼ਰਧਾ ਤੋਂ ਬਹੁਤ ਖੁਸ਼ ਹੋਇਆ, ਤੇ ਪਰਮਾਤਮਾ ਉਹਨਾਂ ਦੇ ਮੂਹਰੇ ਪੱਥਰ 'ਚੋਂ ਪ੍ਰਗਟ ਹੋ ਗਿਆ, ਤੇ ਇਹ ਗੱਲ ਉਹਨੇ ਦੱਸੀ ਜਾ ਕੇ ਪੰਡਿਤ ਤ੍ਰਿਲੋਚਣ ਨੂੰ ਵੀ ਐਂ ਕਰਕੇ ਮੈਨੂੰ ਰੱਬ ਮਿਲ ਗਿਆ, ਵੀ ਪੱਥਰ 'ਚੋਂ ਰੱਬ ਮਿਲ ਗਿਆ। ਤੇ ਪੰਡਿਤ ਤ੍ਰਿਲੋਚਣ ਦਾ ਵੀ ਹੰਕਾਰ ਟੁੱਟ ਗਿਆ ਵੀ ਯਾਰ ਮੈਂ ਤਾਂ ਇਹ ਬੰਦੇ ਨਾਲ ਹਨਾ ਗਲਤੀ ਕਰੀ ਸੀ, ਤੈਨੂੰ ਰੱਬ ਪੱਥਰ 'ਚੋਂ ਸੱਚੀ ਮਿਲ ਗਿਆ। ਤ੍ਰਿਲੋਚਣ ਪੰਡਿਤ ਕਹਿੰਦਾ ਧੰਨੇ ਭਗਤ ਨੂੰ ਕਹਿੰਦਾ ਸਾਨੂੰ ਵੀ ਰੱਬ ਦੇ ਦਰਸ਼ਨ ਕਰਾ,
ਤਾਂ ਭੋਲਾ ਬੰਦਾ ਫੇਰ ਸੀ ਤਿੰਨਾ ਭਾਤਰ ਰੱਬ ਨੂੰ ਕਹਿੰਦਾ ਪਰਮਾਤਮਾ ਜੀ ਇਹਨਾਂ ਦੇ ਵੀ ਦਰਸ਼ਨ, ਇਹਨਾਂ ਨੂੰ ਵੀ ਆਪਦੇ ਦਰਸ਼ਨ ਕਰਾਓ। ਪਰਮਾਤਮਾ ਕਹਿੰਦਾ ਇਹਨਾਂ ਦੀ ਭਗਤੀ ਸੱਚੀ ਨਹੀਂ ਸੀ, ਕਹਿੰਦਾ ਮੈਂ ਇਹਨਾਂ ਨੂੰ ਦਰਸ਼ਨ ਨਹੀਂ ਦਿੰਦਾ, ਕਹਿੰਦਾ ਤੇਰੀ ਭਗਤੀ ਸੱਚੀ ਸੀ, ਮੈਂ ਤੈਨੂੰ ਦਰਸ਼ਨ ਤਾਂ ਦਿੱਤੇ ਆ। ਤਾਂ ਆਏ ਧੰਨੇ ਭਗਤ ਨੂੰ ਪੱਥਰ ਚੋਂ ਰੱਬ ਮਿਲਿਆ ਸੀ, ਤੇ ਪੰਡਿਤ ਤਰਲੋਚਨ ਦਾ ਹੰਕਾਰ ਸੀ ਜਿਹੜਾ ਉਹ ਵੀ ਢਾਲਾ ਪੈ ਗਿਆ ਸੀ। ਏਦੂ ਬਾਅਦ ਪੰਡਿਤ ਤਰਲੋਚਨ ਵੀ ਸੱਚੀ ਭਗਤੀ ਕਰਨ ਲੱਗ ਗਿਆ ਸੀ ਤੇ ਚੰਗੇ ਰਾਹ ਪੈ ਗਿਆ ਸੀਗਾ। ਪਰਮਾਤਮਾ ਨੇ ਪ੍ਰਗਟ ਹੋ ਕੇ ਧੰਨੇ ਭਗਤ ਦੀਆਂ ਗਾਵਾਂ ਵੀ ਚਾਰੀਆਂ ਨੇ, ਜਿਹੜਾ ਇਤਿਹਾਸਕ ਖੂਹ ਬਣਿਆ ਹੋਇਆ ਤੁਹਾਨੂੰ ਮੈਂ ਦਿਖਾਉਣਾ, ਉਹ ਖੂਹ ਵੀ ਪਰਮਾਤਮਾ ਨੇ ਆਪ ਗੇੜਿਆ ਹੋਇਆ ਗਾ, ਤੇ ਆਪ ਗੇੜ ਕੇ ਧੰਨੇ ਭਗਤ ਦੇ ਖੇਤਾਂ ਨੂੰ ਪਾਣੀ ਲਾਇਆ ਹੋਇਆ ਗਾ, ਧੰਨੇ ਭਗਤ ਦੇ ਪਸ਼ੂ ਚਾਰੇ ਹੋਏ ਨੇ। ਤਾਂ ਉਹ ਕਹਿੰਦੇ ਹੁੰਦੇ ਆ ਭੋਲਾ ਬੰਦਾ ਵੀ ਰੱਬ ਦਾ ਜੀ ਹੁੰਦਾ ਗਾ, ਭੋਲੇ ਬੰਦੇ ਨਾਲ ਕਦੇ ਵੀ ਮਜ਼ਾਕ ਨਹੀਂ ਕਰੀਦਾ ਹੁੰਦਾ। ਆ ਜੋ ਤੁਹਾਨੂੰ ਹੁਣ ਆਪਾਂ ਦਿਖਾਉਣੇ ਆ ਇਤਿਹਾਸਕ ਖੂਹ, ਜਿਹੜੇ ਖੂਹ ਦਾ ਪਾਣੀ ਲੱਗਦਾ ਸੀਗਾ ਭਗਤ ਧੰਨਾ ਜੀ ਦੇ ਖੇਤਾਂ ਨੂੰ। ਇਹ ਹੈਗਾ ਇਤਿਹਾਸਕ ਖੂਹ ਧੰਨੇ ਭਗਤ ਜੀ ਦਾ, ਇਹ ਉਹੀ ਖੂਹ ਆ ਇਹਦੇ ਵਿੱਚ ਹੁਣ ਵੀ ਪਾਣੀ ਹੈਗਾ। ਇਹੀ ਖੂਹ ਚੋਂ ਧੰਨਾ ਭਗਤ ਜੀ ਆਪਦੇ ਖੇਤਾਂ ਨੂੰ ਪਾਣੀ ਲਾਉਂਦੇ ਸੀ, ਤੇ ਜਦੋਂ ਪੱਥਰ ਚੋਂ ਪਰਮਾਤਮਾ ਪ੍ਰਗਟ ਹੋਇਆ ਸੀ ਤਾਂ ਪਰਮਾਤਮਾ ਨੇ ਇਹ ਖੂਹ ਆਪ ਗੇੜਿਆ ਸੀ ਧੰਨੇ ਭਗਤ ਦੇ ਖੇਤਾਂ ਨੂੰ ਪਾਣੀ ਲਾਉਣ ਲਈ। ਆਪਣਾ ਏਰੀਆ ਕਿਹੜਾ ਜੀ? ਕਨੌਰੀ ਕਲਾਂ ਦੇਖ ਲਓ ਬਾਈ, ਏਡੀ ਦੂਰੋਂ ਦੂਰੋਂ ਸੰਗਤ ਆਉਂਦੀ ਆ। ਇੱਧਰ ਲੰਗਰ ਹਾਲ ਬਣਿਆ ਹੋਇਆ ਗਾ ਜਿੱਥੇ 24 ਘੰਟੇ ਲੰਗਰ ਚੱਲਦਾ ਗਾ, ਕਦੋਂ ਮਰਜ਼ੀ ਤੁਸੀਂ ਆ ਕੇ ਛਕ ਸਕਦੇ ਹੋ, ਚਾਹੇ ਰਾਤ ਨੂੰ 12 ਵਜੇ ਆ ਜਾਓ। ਖੁੱਲੇ ਭੰਡਾਰ ਨੇ ਇੱਥੇ ਬਾਈ ਲੰਗਰ ਦੇ। ਲੋਕ ਅੱਜ ਵੀ ਆ ਮਿੱਟੀ ਘਰੇ ਲਿਜਾਂਦੇ ਨੇ, ਭਰ ਕੇ ਆਪਦੇ ਖੇਤ 'ਚ ਸਿੱਟਦੇ ਨੇ ਤਾਂ ਫਸਲ ਵਧੀਆ ਹੋਵੇ, ਫਸਲ ਨੂੰ ਕੋਈ ਬਿਮਾਰੀ ਨਾ ਹੋਵੇ। ਕਿਹਾ ਜਾਂਦਾ ਇਹ ਮਿੱਟੀ ਬਹੁਤ ਭਾਗ ਵਾਲੀ ਆ, ਜਿਹਦੇ ਖੇਤ 'ਚ ਪੈ ਜੇ ਉਹਦੇ ਕਦੇ ਵੀ ਫਸਲ ਮਾੜੀ ਨਹੀਂ ਹੁੰਦੀ ਤੇ ਨਾ ਹੀ ਫਸਲ ਨੂੰ ਕੋਈ ਬਿਮਾਰੀ ਲੱਗੇ। ਲੋਕ ਬੋਰੀਆਂ ਭਰ ਬਈ ਆਪਦਾ, ਹਨਾ, ਜਿੰਨਾ ਕੁ ਜੋਗਾ ਕੋਈ ਲਿਫਾਫੇ ਭਰ ਕੇ ਬੋਰੀਆਂ ਭਰ ਕੇ ਲੋਕ ਬਹੁਤ ਮਿੱਟੀ ਲੈ ਕੇ ਜਾਂਦੇ ਨੇ। ਆਹ ਸੁਹਾਗਾ ਲਾਤਾ ਅੱਜ ਇੱਥੇ, ਤੇ ਹੁਣ ਸਾਈਡਿੰਗ ਕਰਕੇ ਜ਼ਮੀਨ 'ਚ ਮਾੜੀ ਮੋਟੀ, ਹਨਾ, ਇੱਥੇ ਬੀਜਣਗੇ ਕੁਛ ਨਾ ਕੁਛ। ਤੇ ਇਹ ਸਾਰੀ 7.5 ਏਕੜ ਜ਼ਮੀਨ ਸੀ ਉਹਨਾਂ ਦੀ, ਜਿਹੜੀ ਉਹਨਾਂ ਦੇ ਨਾਂ ਅੱਜ ਵੀ ਬੋਲਦੀ ਆ, ਧੰਨਾ ਭਗਤ ਦੇ ਨਾਂ ਅੱਜ ਵੀ ਬੋਲਦੀ ਆ। 5 ਮਾਰਚ ਦਾ ਧੰਨੇ ਭਗਤ ਦਾ ਮੇਲਾ ਗਾ, ਸਾਰੇ ਪਹੁੰਚੋ ਇੱਥੇ। ਪਹਿਲਾਂ ਜੇ ਕੋਈ ਪੰਜਾਬ 'ਚੋਂ ਆ ਸਕਦਾ ਤਾਂ ਇੱਕ ਵਾਰੀ ਜ਼ਰੂਰ ਆ ਕੇ ਦੇਖੋ ਬਾਈ, ਜਿਹੜਾ ਇੱਥੇ ਇੱਕ ਵਾਰੀ ਆ ਗਿਆ ਉਹਦਾ ਜਾਣ ਨੂੰ ਜੀ ਨਹੀਂ ਕਰਦਾ। ਮੈਨੂੰ 3 ਦਿਨ ਹੋ ਗਏ ਇੱਥੋਂ ਜਾਣ ਨੂੰ ਜੀ ਨਹੀਂ ਕਰਦਾ, ਅਸੀਂ ਇੱਥੇ ਹੀ ਬੈਠੇ ਹਾਂ। ਅਸੀਂ ਅੱਗੇ ਅਜਮੇਰ ਜਾਣਾ ਸੀ, ਪਰ ਅਸੀਂ ਸੋਚਿਆ ਚੱਲ ਯਾਰ 2 ਦਿਨ ਇੱਥੇ ਲਾ ਕੇ ਜਾਈਏ, ਹਨਾ। ਇੱਕ ਤੁਹਾਨੂੰ ਹਿੰਦੂ ਤੇ ਸਿੱਖ ਭਾਈਚਾਰੇ ਦੀ ਬਹੁਤ ਵੱਡੀ ਧਾਰਨਾ ਦੇਖਣ ਨੂੰ ਮਿਲੂਗੀ। ਆਹ ਗੁਰੂ ਘਰ ਦਾ ਗੇਟ ਆ, ਤੇ ਆਹ ਮੰਦਿਰ ਦਾ ਗੇਟ ਆ। ਇਹ ਮੰਦਿਰ ਵੀ ਧੰਨੇ ਭਗਤ ਜੀ ਦਾ, ਤੇ ਆਹ ਗੁਰਦੁਆਰਾ ਵੀ ਧੰਨੇ ਭਗਤ ਜੀ ਦਾ। ਤੇ ਦੋਨੇ ਚੀਜ਼ਾਂ ਉਹਨਾਂ ਦੀ ਜ਼ਮੀਨ 'ਚ ਹੀ ਬਣੀਆਂ ਹੋਈਆਂ ਨੇ, ਜੱਦੀ ਜ਼ਮੀਨ 'ਚ ਤੇ ਧੰਨੇ ਭਗਤ ਜੀ ਦੀ ਜ਼ਮੀਨ 'ਚ। ਆਹ ਇੱਕ ਹੋਰ ਹਾਲ ਤਿਆਰ ਹੋਈ ਜਾਂਦਾ, ਇੱਥੇ ਦੀਵਾਨ ਵੀ ਲੱਗਿਆ ਕਰਨਗੇ ਹੁਣ, ਹੋਰ ਬਹੁਤ ਵਧੀ ਜਾਂਦਾ ਗੁਰਦੁਆਰਾ ਇਹ। ਤੇ ਇਹ ਬਿਲਡਿੰਗ ਨਵੀਂ ਤਿਆਰ ਹੋਈ ਆ ਸਾਰੀ, ਤੇ ਉਹ ਸਟੇਜ ਵੀ ਬਣ ਗਈ ਉੱਧਰ ਸਾਰੀ। ਤੇ ਇੱਧਰ ਧੰਨੇ ਭਗਤ ਜੀ ਦਾ ਯਾਦਗਾਰੀ ਗੇਟ ਬਣਿਆ ਹੋਇਆ ਉਹਨਾਂ ਦੀ ਜ਼ਮੀਨ 'ਚ ਹੀ, ਇਹ ਸਰਕਾਰ ਨੇ ਬਣਾਇਆ ਸੀ, ਉਹ ਲਿਖਿਆ ਵੀ ਹੋਇਆ ਰਾਜਸਥਾਨ ਸਰਕਾਰ ਭਗਤ ਸ਼੍ਰੋਮਣੀ ਤੰਨਾ ਭਗਤ ਪਨੌਰਮਾ, ਆਪਾਂ ਜਿਹਨੂੰ ਮਿਊਜ਼ੀਅਮ ਵੀ ਕਹਿ ਦਿੰਦੇ ਹਾਂ। ਤੇ ਇੱਧਰ ਉਹਨਾਂ ਦਾ ਸਾਰਾ ਬਣਿਆ ਹੋਇਆ, ਇੱਧਰ ਬੁੱਤ ਵੀ ਲੱਗਿਆ ਹੋਇਆ, ਤੁਹਾਨੂੰ ਆਪਾਂ ਬੁੱਤ ਕੋਲੋਂ ਦਿਖਾਉਣੇ ਆਂਗੇ। ਆਹ ਬੁੱਤ ਧੰਨੇ ਭਗਤ ਦਾ ਗਾ, ਉਹਨਾਂ ਦੇ ਖੇਤਾਂ ਵਿੱਚ ਹੀ ਲੱਗਿਆ ਹੋਇਆ ਜਿਹਨੂੰ ਰਾਜਸਥਾਨ ਸਰਕਾਰ ਨੇ ਲਾਇਆ। ਤੇ ਇਹਦਾ ਨੀਂਹ ਪੱਥਰ ਵੀ ਰਾਜਸਥਾਨ ਦੀ ਮੁੱਖ ਮੰਤਰੀ ਨੇ ਰੱਖਿਆ ਸੀ, ਵਸੁੰਧਰਾ ਰਾਜੇ ਨੇ। ਆਹ ਦੇਖ ਲਓ ਸਾਰਾ ਰਾਜਸਥਾਨੀ ਪਹਿਰਾਵਾ ਧੰਨੇ ਭਗਤ ਦੇ ਪਾਇਆ ਹੋਇਆ, ਮੋਢੇ ਤੇ ਪਰਨਾ ਪਾਇਆ ਹੋਇਆ, ਚਾਦਰਾ ਬੰਨਿਆ ਹੋਇਆ, ਇੱਧਰ ਚੱਲ ਧੋਤੀ ਕਹਿ ਦਿੰਦੇ ਆ, ਰਾਜਸਥਾਨ ਪਗੜੀ ਕਹਿ ਦਿੰਦੇ ਨੇ, ਤੇ ਪਰਨਾ ਬੰਨਿਆ ਹੋਇਆ ਗਾ ਆਪਾਂ ਪਰਨਾ ਕਹਿ ਦਿੰਦੇ ਹਾਂ। ਸੋਹਣੀ ਕਲਾਕਾਰੀ ਕੀਤੀ ਹੋਈ ਹੈ, ਹਨਾ, ਉਹੀ ਭੋਲਾ ਚਿਹਰਾ, ਹਨਾ, ਭਗਤੀ ਵਾਲਾ, ਤੇ ਸਾਰਾ ਕੁਛ ਉਵੇਂ ਸੇਮ ਹੀ ਬਣਾਇਆ ਹੋਇਆ ਗਾ। ਇਹ ਇਸ ਇਹਨੂੰ ਬਣਾਏ ਨੂੰ ਬੜਾ ਚਿਰ ਨਹੀਂ ਹੋਇਆ, ਇਹ ਥੋੜਾ ਟਾਈਮ ਹੀ ਹੋਇਆ ਬਣਾਏ ਨੂੰ। ਇਹ ਵੀ ਧੰਨੇ ਭਗਤ ਦੇ ਬਾਣ ਦੇ ਵਿੱਚ ਹੀ ਆ ਸਾਰਾ ਕੁਛ ਬਣਿਆ ਹੋਇਆ। ਇੱਥੇ ਹੁਣ ਪਾਰਕ ਵਗੈਰਾ ਬਣਨਾ ਬਹੁਤ ਸੋਹਣਾ ਬਣ ਜਾਣਾ ਇਹ ਸਾਰਾ ਸਿਸਟਮ, ਕਿਉਂਕਿ ਇੱਥੇ ਸੰਗਤ ਬਹੁਤ ਦੂਰੋਂ ਆਉਣ ਲੱਗ ਗਈ ਹੁਣ, ਜਿਉਂ ਜਿਉਂ ਪਤਾ ਲੱਗੀ ਜਾਂਦਾ, ਹਨਾ। ਕਈਆਂ ਨੂੰ ਤਾਂ ਚੱਲ ਪਤਾ ਸੀ ਇਹ ਜਗ੍ਹਾ ਬਾਰੇ, ਕਈਆਂ ਨੂੰ ਪਤਾ ਨਹੀਂ ਸੀ, ਤੇ ਹੁਣ ਜਿਉਂ ਜਿਉਂ ਪਤਾ ਲੱਗੀ ਜਾਂਦਾ ਇੱਥੇ ਪੰਜਾਬ 'ਚੋਂ ਸੰਗਤ ਵੀ ਬਹੁਤ ਆਉਣ ਲੱਗ ਗਈ। ਇਹ ਆ ਉਹਨਾਂ ਦਾ ਮਿਊਜ਼ੀਅਮ ਜਿੱਥੇ ਉਹਨਾਂ ਦੀਆਂ ਕਈ ਯਾਦਗਾਰ ਫੋਟੋਆਂ ਲੱਗਣਗੀਆਂ। ਆਹ ਇੱਥੇ ਇੱਕ ਸਰਾਂ ਬਣੀ ਹੋਈ ਆ, ਇੱਥੇ ਕੋਈ ਵੀ ਬੰਦਾ ਆ ਕੇ ਰਹਿ ਸਕਦਾ। ਪੰਜਾਬ 'ਚੋਂ ਬਹੁਤ ਲੋਕ ਆ ਕੇ ਇੱਥੇ ਰਹਿੰਦੇ ਨੇ, ਕਮਰੇ ਦਾ ਇੱਥੇ ਕੋਈ ਕਿਰਾਇਆ ਨਹੀਂ ਲਿੱਤਾ ਜਾਂਦਾ। ਇਹ ਵੀ ਭਗਤ ਧੰਨਾ ਜੀ ਦੀ ਜ਼ਮੀਨ 'ਚ ਬਣੀ ਹੋਈ ਆ, ਆਪਾਂ ਵੀ ਇੱਥੇ 4 ਨੰਬਰ ਕਮਰੇ 'ਚ ਰਹਿ ਰਹੇ ਹਾਂਗੇ। ਸਾਰੀ ਪ੍ਰਬੰਧਕ ਕਮੇਟੀ ਵਧੀਆ ਬਾਈ ਇੱਥੇ ਬਹੁਤ, ਹਨਾ। ਪੰਜਾਬ ਵਾਲੇ ਬੰਦੇ ਜਦੋਂ ਆਉਂਦੇ ਨੇ ਬਹੁਤ ਖੁਸ਼ ਹੁੰਦੇ ਨੇ, ਕਿਉਂਕਿ ਉਹਨਾਂ ਦਾ ਵੀ ਇੱਥੇ ਜੀ ਲੱਗ ਜਾਂਦਾ, ਹਨਾ, ਕਿਉਂਕਿ ਹੁਣ ਤਾਂ ਸੰਗਤ ਇੱਥੇ ਬਹੁਤ ਆਉਣ ਲੱਗ ਗਈ ਪੰਜਾਬ 'ਚੋਂ, ਪਹਿਲਾਂ ਬਹੁਤ ਘੱਟ ਸੰਗਤ ਆਉਂਦੀ ਸੀਗੀ। ਆਸੇ ਗੁਰੂ ਘਰ ਦਾ ਕਮਰਾ, ਜਿਹੜੇ ਕਮਰੇ 'ਚ ਆਪਾਂ ਰਹਿ ਰਹੇ ਹਾਂ ਬਾਈ, ਬਹੁਤ ਵੱਡਾ ਕਮਰਾ ਗਾ, ਫਰਸ਼ ਫੁਰਸ ਸਾਰਾ ਓਕੇ ਆ, ਸਾਰਾ ਬਾਥਰੂਮ ਅਟੈਚ ਆ ਗਏ, ਕੋਈ ਕਮੀ ਨਹੀਂ ਮੈਂ ਕਹਿਣਾ।
ਤੇ ਬਈ 5 ਮਾਰਚ ਦਾ ਧੰਨੇ ਭਗਤ ਦਾ ਮੇਲਾ ਜੇ ਕੋਈ ਆਉਣਾ ਚਾਹੁੰਦਾ ਪੰਜਾਬ ਤੋਂ ਤਾਂ ਆ ਸਕਦਾਗਾ। ਲੋਕੇਸ਼ਨ ਤੁਹਾਨੂੰ ਮੈਂ ਇੱਕ ਵਾਰੀ ਫੇਰ ਦੱਸ ਦਿੰਦਾ, ਮੈਂ ਪਹਿਲਾਂ ਵੀ ਬਲੌਗ 'ਚ 2-3 ਵਾਰੀ ਦੱਸਤੀ ਤੇ ਇੱਕ ਵਾਰੀ ਤੁਹਾਨੂੰ ਮੈਂ ਫੇਰ ਦੱਸ ਦਿੰਦਾ। ਇਹ ਜਿਹੜਾ ਗੁਰੂ ਘਰ ਆ, ਜਦੋਂ ਆਪਾਂ ਜੈਪੁਰ ਤੋਂ ਕੋਟਾ ਜਾਂਦੇ ਹਾਂ ਮੇਨ ਰੋਡ ਦੇ ਉੱਪਰ ਧੂਆਂ ਕਲਾ ਪਿੰਡ ਆ, ਉਹਤੋਂ 7 ਕਿਲੋਮੀਟਰ ਪਿੱਛੇ ਹਟਵਾਂਗਾ ਇਹ ਗੁਰੂ ਘਰ ਧੰਨੇ ਭਗਤ ਦਾ ਗੁਰਦੁਆਰਾ। ਤੁਸੀਂ ਮੈਪ 'ਚ ਸਰਚ ਲਾ ਲਿਓ ਤਾਂ ਇੱਕੋ ਇੱਕ ਗੁਰਦੁਆਰਾ ਇਹੀ ਨਿਕਲੂਗਾ ਮੈਪ 'ਚ, ਤੇ ਤੁਸੀਂ ਇੱਥੇ ਪਹੁੰਚ ਸਕਦੇ ਹੋ। ਮੈਪ ਲਾ ਕੇ ਤੁਸੀਂ ਆਸਾਨੀ ਨਾਲ ਆ ਜਾਓਗੇ। ਤੇ ਬਾਈ ਬਲੌਗ ਦੱਸਿਓ ਕਿਵੇਂ ਲੱਗਿਆ, ਜਾਣਕਾਰੀ ਕਿਵੇਂ ਲੱਗੀ ਤਾਂ ਸਾਰੀ ਦੱਸ ਦਿਆ ਕਰੋ ਕਮੈਂਟ ਕਰਕੇ। ਜੇ ਕਈ ਵਾਰ ਕੋਈ ਗਲਤੀ ਹੁੰਦੀ ਉਹ ਵੀ ਦੱਸ ਦਿਆ ਕਰੋ, ਹਨਾ, ਕਿਉਂਕਿ ਬੰਦਾ ਗਲਤੀਆਂ ਤੋਂ ਸਿੱਖਦਾ ਆਪਣਾ, ਉਹ ਕੰਮ ਨਹੀਂ ਹੈਗਾ ਗਾ ਵੀ ਜਿਹੜੀ ਚੀਜ਼ ਤੁਹਾਨੂੰ ਨਹੀਂ ਚੰਗੀ ਲੱਗਦੀ ਆਪਾਂ ਨੂੰ ਉਹ ਵੀ ਦੱਸ ਦਿਆ ਕਰੋ, ਤੇ ਬਾਕੀ ਚੀਜ਼ ਵਧੀਆ ਲੱਗਦੀ ਉਹ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਤੇ ਸਾਰੇ ਕਰਿਆ ਕਰੋ ਸਪੋਰਟ ਆਪਣੇ ਭਰਾ, ਤੇ ਫੇਸਬੁੱਕ ਤੇ ਆਪਣਾ 5000 ਫੋਲੋਅਰ ਪੂਰਾ ਕਰ ਦਿਓ। ਜਿਹੜਾ ਵੀਡੀਓ ਦੇਖਦਾ ਫੋਲੋ ਜ਼ਰੂਰ ਕਰ ਲਿਆ ਕਰੋ, ਜੇ ਤੁਸੀਂ ਫੋਲੋ ਕਰ ਲਓਗੇ ਤੁਹਾਡਾ ਕੁਛ ਨਹੀਂ ਘਟਦਾ, ਤੇ ਆਪਾਂ ਨੂੰ ਇੱਕ ਫੋਲੋਅਰ ਜੁੜ ਜਾਂਦਾ ਤੇ ਨਵਾਂ ਬੰਦਾ ਜੁੜ ਜਾਂਦਾ। ਤੇ ਕੱਲ ਨੂੰ ਆਪਾਂ ਉਹ ਜਗ੍ਹਾ ਤੇ ਵੀ ਜਾਵਾਂਗੇ, ਜਗ੍ਹਾ ਥੋੜੀ ਜਿਹੀ ਖਤਰਨਾਕ ਆ, ਸਾਨੂੰ ਬਾਈ ਨੇ ਕਿਹਾ ਰਿਸਕੀ ਥਾਂ ਗਈ, ਪਰ ਆਪਾਂ ਜਾਵਾਂਗੇ ਜ਼ਰੂਰ, ਕਿਉਂਕਿ ਜਿੱਦੇ ਮਰਨਾ ਤਾਂ ਮਰਨੀ ਆ, ਇਹ ਤਾਂ ਜਿਵੇਂ ਰੱਬ ਨੇ ਲਿਖੀਆਂ ਨੇ ਉਵੇਂ ਚੱਲੀ ਜਾਣਾ ਗਾ। ਕੱਲ ਨੂੰ ਆਪਾਂ ਉਹ ਜਗ੍ਹਾ ਤੇ ਵੀ ਜਾਵਾਂਗੇ ਜਿੱਥੇ ਧੰਨੇ ਭਗਤ ਨੇ ਜਿਹੜੇ ਪਹਾੜ ਤੇ ਤਪੱਸਿਆ ਕਰੀ ਸੀ ਉੱਪਰ ਬਹਿ ਕੇ ਜਮਾਂ, ਉਹ ਪਹਾੜ ਤੇ ਜਾਵਾਂਗੇ ਕੱਲ ਨੂੰ, ਉੱਥੇ ਮਿਲਦੇ ਆ, ਰੱਬ ਸੁੱਖ ਰੱਖੇ। ਤੇ ਬਾਕੀ ਬਲੌਗ ਬਲੂਗ ਦੇਖਦੇ ਰਿਹਾ ਕਰੋ, ਸ਼ੇਅਰ ਕਰਦਿਆ ਕਰੋ, ਮਿਲਦੇ ਆ ਕੱਲ ਨੂੰ ਬਈ ਨਵੇਂ ਬਲੌਗ ਦੇ ਨਾਲ। ਗੁੱਡ ਨਾਈਟ, ਲਵ ਯੂ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਲਓ ਉਧਰ ਬਿੱਲਾ ਕਹਿੰਦੇ ਸੁਨੀਰ ਵਾਲਾ ਵੀ ਆਇਆ ਹੋਇਆ ਇੰਸਟਾਗ੍ਰਾਮ ਦੇ ਉੱਤੇ, ਕਹਿੰਦੇ ਮੁੰਡੇ ਦੀ ਫੈਨ ਫੋਲੋਇੰਗ ਵਧੀਆ।